सो वेलकम टू अवर यूट्यूब चैनल इंग्लिश विलेज। सो जिस तरह तुम्हें पता ही है, यू ऑल नो दैट वी आर डूइंग ऑन द वर्क ऑफ मास्टर कैडर इंग्लिश। सो इट इज़ अ बेनिफिशियल फॉर मास्टर कैडर इंग्लिश, लेक्चरर कैडर, यूजीसी नेट एटसेट्रा, मीन्स ऑल कॉम्पिटिटिव एग्जाम्स। सो ऑलरेडी असी एलिजाबेथन ने स्टार्ट की थी, राइटर स्टार्ट किए हैं। सो अज जिहड़ा राइटर आया उसका नेम है क्रिस्टोफर मार्लो। सो बड़ा ही प्रोमीनेंट प्ले राइटर, सो काफ़ी फेमस है। सो ये जिहड़े मेनली 6 प्लेज है। सो जिहड़ा वर्क है वो ज़्यादा वास्ट नहीं है, एज जिहड़ी इन्हां दी स्ट्रेंथ है वो ठीक है, 6 है टोटल जिहड़े प्लेज है वो 6 है। इन्हों को पोइट भी कंसिडर करते हैं क्योंकि ही रोटर 2 पॉइंट्स ऑल्सो। सो इस करके जिहड़े वर्क्स है उन्होंने आप डिस्कस करना स्टार्ट करिए। सो मेरी तुहानू रिक्वेस्ट है, प्लीज सबसक्राइब माई चैनल एंड लाइक इट द वीडियो। सो नाउ वी स्टार्ट क्रिस्टोफर मार्लो। क्रिस्टोफर मार्लो, इतने ई भी समटाइम्स राइट कर देंगे लास्ट के उपर, समटाइम्स नहीं भी करते, बट देयर इज नो मैटर बिकॉज स्पेलिंग्स के नाल रिलेटेड कोई भी क्वेश्चन नहीं सैट करते एज एग्जाम्स के। सो फर्स्ट ऑफ ऑल जो क्रिस्टोफर मार्लो है यदा जो टाइम पीरियड है उस वाल देखिए तो यह एज 1564 to 1593, नियर अबाउट आई थिंक एज 29 years टोटल वो जी एज टाइम स्पैन बनता है दैट इज ओनली 29 years। 29 years के इन्हें टोटल वर्क है अपना कंप्लीट किया, जिसनों एज मेन जो असी शेक्सपीयर का कोई कॉम्पीटिटिव मानते हैं, कॉम्पीटिटर मानते हैं, दैट इज क्रिस्टोफर मार्लो। जिहड़े प्लेज है वो बहुत ही इफेक्ट पाते हैं, सो वो इनफ्लुएंस भी करते हैं शेक्सपीयर। सो वो जिन्हें भी शेक्सपीयर ने मोस्टली जिहड़े ट्रेजडीज राइट की हैं उन्होंने उपर जो इनफ्लुएंस है वो क्रिस्टोफर मार्लो का आता है, ये भी एक इंपॉर्टेंट पॉइंट है। सो इसनों असी जो असी मेन रखिए क्रिस्टोफर मार्लो कि एज इज जी जिस द प्लेस रखिए, सो इट इज़ द प्री शेक्सपीरियन प्ले राइटर, फेमस प्री शेक्सपीरियन प्ले राइटर। सो इस पॉइंट में भी माइंड के रख लेना, प्री शेक्सपीरियन मैं राइट नहीं करता, बस अपने माइंड सैट कर लो क्योंकि काफ़ी मटीरियल है अपने को रिलेटड डिस्कस करने के लिए। सो यदा जिहड़ा मेन पॉइंट है दैट इज जिन्हें भी इसने एज अ प्ले राइट्स किए हैं, तुम ये भी माइंड में रखो दोस ऑल आर ट्रेजडीज। सो मोस्टली जिन्हें भी उन्हें राइट किए हैं दोस ट्रेजडीज राइट की हैं, कोई कॉमेडी नहीं राइट की। ट्रेजडी मीनस दुखांत, जिसे लास्ट के आके एज हीरो की डैथ होंगी है, जो मेन प्रोटैगोनिस्ट है, जिहड़ा मेन वर्क कर रहा है, जिहड़ा मेन उहदा करैक्टर चल रहा है, उहदी डैथ होंगी है, जां उहदे नाल एज फेस होंगी सो मैनी प्रॉब्लम्स विच अराउज पिटी, ठीक है। सो उहदा करके जिहड़ा रोना आउंदा है जिस तरह ऑडियंस नूं, दैट्स कॉल्ड ट्रेजडी। सो ट्रेजडी दे विच जिहड़ा है कथारसिस जरूरी है। सो कथारसिस दी एक टर्म है, सो आपां टर्म्स दे टाइम उस नूं डिस्कस करांगे। सो ट्रेजडी दा पार्ट बन जांदा है। सो इस करके जिहड़ियां एज ऑल आर ट्रेजडीज, सो ट्रेजडी ही इन्हें मेनली राइट की हैं। जे असी इस नूं वॉच करिए कि इहनूं जे आपां किहड़ी कैटेगरी दे विच रख सकते हैं, ये मेनली एज प्ले राइटर भी इहनूं आपां कह सकते हैं एज प्ले राइटर भी रख सकते हैं, क्लीयर। सैकेंडली पोइट बिकॉज ही रोट 2 पॉइंट्स, अंडरस्टैंड। बट मेन जे उहदे विच ऑप्शनस आउंदे 4 के एज क्रिस्टोफर मार्लो इज, दैन थले प्ले राइट है, दैन पोइट है, दैन यू ओनली टिक द प्ले राइटर, ठीक है। डबल्यू आर आई जी एच टी ई आर बी आ जाता है, क्लीयर। सो डबल्यू आर आई टी ई आर बी एज असी इसनों राइट कर सकते हैं। नैक्सट इसनों ट्रांसलेटर भी असी कह सकते हैं, ठीक है, ट्रांसलेटर। सो इसने काफ़ी ट्रांसलेशनस भी की हैं, मेनली जिहड़ियां 2 है वो इसने एज जे आप देखिए ओविड की एज अदर लुकनस की की है जिहड़ियां इन्हें राइट की हैं, 2 ही की हैं, वो ज़्यादा नहीं इंपॉर्टेंट, बट तुसीं ये माइंड के रख लो कि इसनों ट्रांसलेटर भी कहा जा सकता, मीनस जिहड़े ओल्ड राइटर्स उन्होंने वर्क्स नूं ट्रांसलेट किया गया है, ठीक है, किहदे द्वारा क्रिस्टोफर मार्लो द्वारा। ये
ਮੇਨ ਜਿਹੜੇ ਪੁਆਇੰਟਸ ਹੈ ਇਹ ਆਪਾਂ ਕਹਿ ਸਕਦੇ ਹਾਂ। ਸੋ ਜੇ ਆਪਾਂ ਇਸ ਨੂੰ ਦੇਖੀਏ ਕਿ ਇਸਦੀ ਜਿਹੜੀ ਐਜ ਬਰਥ ਹੈ, ਬਰਥ ਪਲੇਸ ਜੇ ਆਪਾਂ ਲਾਈਏ ਤਾਂ ਉਹ ਕੀ ਹੈ, ਐਜ ਕੈਂਟਰਬਰੀ, CANTERBURY, ਕੈਂਟਰਬਰੀ ਪਲੇਸ ਹੈ। ਜ਼ਿਆਦਾ ਇੰਪੋਰਟੈਂਟ ਨਹੀਂ, ਜ਼ਿਆਦਾਤਰ ਨਹੀਂ ਆਉਂਦਾ ਪਲੇਸ, ਬਟ ਫਿਰ ਵੀ ਮਾਇੰਡ ਦੇ ਵਿੱਚ ਰੱਖੀਏ ਕਿ ਕੈਂਟਰਬਰੀ ਦੇ ਵਿੱਚ ਜਿਹੜਾ ਕ੍ਰਿਸਟੋਫਰ ਮਾਰਲ ਹੈ ਉਹਦੀ ਐਜੂਕੇਸ਼ਨ ਹੋਈ ਹੈ, ਕਾਫੀ ਐਜੂਕੇਟਡ ਪਰਸਨ ਹੈ, ਮੀਨਸ ਮਾਸਟਰਸ ਇੰਗਲਿਸ਼ ਦੇ ਵਿੱਚ ਇਹਨਾਂ ਦੀ ਕੀਤੀ ਹੋਈ ਸੀ ਐਟ ਦੈਟ ਟਾਈਮ। ਸੋ ਇਸ ਕਰਕੇ ਕਾਫੀ ਐਜ਼ ਇੰਪੋਰਟੈਂਟ ਪਲੇਸ ਰੱਖਦੇ ਹੈ। ਸੋ ਕ੍ਰਿਸਟੀ ਕਾਲਜ ਦੇ ਤੁਸੀਂ ਇਹਦੀ ਜਿਹੜੀ ਐਜੂਕੇਸ਼ਨ ਹੈ ਉਹ ਦੇਖੀਏ ਤਾਂ ਉਹ ਕ੍ਰਿਸਟੀ ਕਾਲਜ ਦੇ ਵਿੱਚੋਂ ਹੋਈ ਹੈ, ਕੈਂਬਰਿਜ ਦੇ ਵਿੱਚੋਂ, ਠੀਕ ਹੈ। ਐਜੂਕੇਸ਼ਨ ਲਈ ਹੈ। ਇਹਦਾ ਇੱਕ ਹੋਰ ਵੀ ਜੇ ਆਪਾਂ ਇਹਦਾ ਮੇਨ ਪੁਆਇੰਟ ਦੇਖੀਏ ਤਾਂ ਜਿਹੜੇ ਇਹਦੇ ਫਾਦਰ ਸੀ ਉਹ ਸ਼ੂ ਮੇਕਿੰਗ ਦਾ ਕੰਮ ਕਰਦੇ ਸੀ, ਮੀਨਸ ਬੂਟ ਬਣਾਉਣ ਦਾ, ਜਿਸ ਤਰ੍ਹਾਂ ਸ਼ੂ ਮੇਕ ਹੁੰਦੇ, ਮੇਕਰਸ ਹੁੰਦੇ ਆ। ਬਟ ਇਸਨੇ ਬਹੁਤ ਹੀ ਵਧੀਆ ਐਜੂਕੇਸ਼ਨ ਗੇਨ ਕੀਤੀ ਹੈ ਕੈਂਬਰੇਜ ਤੋਂ। ਸੋ ਇਹ ਅੰਡਰ ਯੂਨੀਵਰਸਿਟੀ ਬ੍ਰਿਟਸ ਵੀ ਆਉਂਦਾ ਹੈ, ਯੂਨੀਵਰਸਿਟੀ ਦੇ ਬ੍ਰਿਟਸ ਦੇ ਅੰਡਰ ਵੀ ਆ ਜਾਂਦਾ ਹੈ। ਕੌਣ? ਕ੍ਰਿਸਟੋਫਰ ਮਾਰਲੋ, ਯੂਨੀਵਰਸਿਟੀ ਬ੍ਰਿਟਸ, WITS ਕਹਿ ਸਕਦੇ ਹੋ, ਮੀਨਸ ਬਹੁਤ ਹੀ ਨੌਲੇਜੇਬਲ ਪਰਸਨਸ ਨੂੰ ਕੀ ਕਿਹਾ ਜਾਂਦਾ ਹੈ, ਯੂਨੀਵਰਸਿਟੀ ਬ੍ਰਿਟਸ। ਸੋ ਇਹਦੇ ਵਿੱਚ ਨੈਸ਼, ਲਿਲੀ, ਠੀਕ ਹੈ, ਅਦਰਸ ਉਹ ਵੀ ਆਪਾਂ ਡਿਸਕਸ ਕਰ ਹੀ ਲੈਂਦੇ ਹਾਂ ਕਿ ਐਸ ਯੂਨੀਵਰਸਿਟੀ ਬ੍ਰਿਟਸ ਜਿਹੜੇ ਹੈਗੇ ਆ ਇਹਨਾਂ ਦੇ ਅੰਡਰ ਕੌਣ ਕੌਣ ਆਉਂਦਾ ਹੈ, ਗ੍ਰੀਨੇ ਆ ਜਾਂਦਾ ਹੈ, ਠੀਕ ਹੈ, ਪੀਲ ਆ ਜਾਂਦਾ ਹੈ, ਅੰਡਰਸਟੈਂਡ, ਲਿਲੀ ਆ ਜਾਂਦਾ ਹੈ। ਇਹਨਾਂ ਨਾਲ ਰਿਲੇਟਡ ਮੈਂ ਤੁਹਾਨੂੰ ਬਹੁਤ ਹੀ ਇੱਕ ਇੰਪੋਰਟੈਂਟ ਪੁਆਇੰਟ ਦੱਸੂੰਗਾ, ਕਿਉਂਕਿ ਇਹਦੇ ਨਾਲ ਇੱਕ ਕੁਐਸਚਨ ਸੈੱਟ ਹੋਇਆ ਸੀਗਾ, ਠੀਕ ਹੈ, ਪਿਛਲੀ ਵਾਰ। ਸੋ ਇਸ ਕਰਕੇ ਮੈਂ ਇਹ ਤੁਹਾਨੂੰ ਦੱਸ ਰਿਹਾ, ਮਾਰਲੋ ਮੈਂ ਲਾਸਟ ਦੇ ਉੱਪਰ ਲਿਖ ਰਿਹਾ ਕਿਉਂਕਿ ਓਨਲੀ ਵਨ ਜਿਹੜਾ ਐਜ਼ ਅ ਪਲੇ ਰਾਈਟ ਹੈ ਜਿਹੜਾ ਇਹਦਾ ਪਾਰਟ ਹੈ ਯੂਨੀਵਰਸਿਟੀ ਬ੍ਰਿਟਸ ਦਾ, ਇਹ 7 ਹੈ ਟੋਟਲ, 1, 2, 3, 4, 5, 6, 7। ਸੋ ਸਮ ਟਾਈਮਸ ਉਹ ਸੈੱਟ ਕਰ ਦਿੰਦਾ ਕਿ ਹੂ ਇਜ਼ ਦਾ ਪਾਰਟ ਆਫ ਯੂਨੀਵਰਸਿਟੀ ਬ੍ਰਿਟਸ। ਹੁਣ ਇੱਕ ਗੱਲ ਜ਼ਰੂਰ ਆਪਦੇ ਮਾਇੰਡ ਦੇ ਵਿੱਚ ਕਰ ਲਓ ਕਿ ਜਿੰਨੇ ਵੀ ਆਪਾਂ ਨੂੰ ਰਾਈਟਰ ਹੈ ਉਹਨਾਂ ਵਿੱਚ ਓਨਲੀ ਵਨ ਹੈ, ਦੈਟ ਇਜ਼ ਕ੍ਰਿਸਟੋਫਰ ਮਾਰਲੋ ਜਿਹੜਾ ਯੂਨੀਵਰਸਿਟੀ ਬ੍ਰਿਟਸ ਦਾ ਪਾਰਟ ਹੈ। ਬਸ ਇਹ ਆਪਣੇ ਮਾਇੰਡ ਦੇ ਵਿੱਚ ਸੈੱਟ ਕਰ ਲਓ, ਸਿਰਫ ਇਹ ਤੁਸੀਂ ਯਾਦ ਰੱਖਣਾ ਕਿ ਜਿਹੜਾ ਯੂਨੀਵਰਸਿਟੀ ਬ੍ਰਿਟ ਹੈ ਉਹ ਕ੍ਰਿਸਟੋਫਰ ਮਾਰਲੋ ਹੈ, ਠੀਕ ਹੈ। ਸੋ 1 ਪੁਆਇੰਟ ਇਹ ਵੀ ਇਹਦੇ ਨਾਲ ਜਿਹੜਾ ਹੈਜ਼ ਆ ਇੰਪੋਰਟੈਂਟ ਆ ਜਾਂਦਾ। ਸੋ ਜਿਹੜੇ ਇਹਦੇ ਜਿੰਨੇ ਵੀ ਇਹਨੇ ਪਲੇ ਰਾਈਟ ਕੀਤੇ ਹੈ ਉਹ ਐਜ਼ ਬਲੈਂਕ ਵਰਸ ਦੇ ਵਿੱਚ ਕੀਤੇ ਹੈ, ਮੀਨਸ ਜਿਹੜਾ ਓਲਡ ਟਾਈਮ ਸੀਗਾ ਉਹਦੇ ਵਿੱਚ ਐਸ ਪ੍ਰੋਪਰ ਰਿਦਮ ਯੂਜ਼ ਕੀਤੀ ਜਾਂਦੀ ਸੀ, ਰਾਈਮ ਸਕੀਮਸ ਯੂਜ਼ ਕੀਤੀਆਂ ਜਾਂਦੀਆਂ ਸੀਗੀਆਂ, ਠੀਕ ਹੈ, ਐਂਡ ਪੈਂਟਾਮੀਟਰਸ ਪ੍ਰੋਪਰ ਯੂਜ਼ ਕੀਤੇ ਜਾਂਦੇ ਸੀ, ਫਿਰ ਰਾਈਮ ਸਕੀਮ ਵੀ ਪਲੱਸ ਕੀਤੀ ਜਾਂਦੀ ਸੀ। ਬਟ ਇਸਨੇ ਫਸਟ ਟਾਈਮ ਹੈ ਜਿਹੜਾ, ਫਸਟ ਟਾਈਮ ਮੀਨਸ ਪਹਿਲਾਂ ਵੀ ਹੋਇਆ ਨੋ ਡਾਊਟ, ਬਟ ਇਹਦੇ ਟਾਈਮ 'ਤੇ ਜਦੋਂ ਇਹਨੇ ਕੀਤਾ ਐਟ ਦੈਟ ਟਾਈਮ ਇਹ ਬਹੁਤ ਹੀ ਜ਼ਿਆਦਾ ਫੇਮਸ ਹੋਇਆ। ਇਸ ਕਰਕੇ ਇਹ ਬਲੈਂਕ ਵਰਸ ਕ੍ਰਿਸਟੋਫਰ ਮਾਰਲੋ ਦੇ ਨਾਲ ਹੀ ਆਉਂਦਾ ਹੈ ਕਿ ਇਹਨੇ ਜਿੰਨੇ ਵੀ ਪਲੇਸ ਰਾਈਟ ਕੀਤੇ ਹੈ ਦੈਟ ਇਜ਼ ਅੰਡਰ ਬਲੈਂਕ ਵਰਸ, ਜਿੰਨੇ ਵੀ ਇਹਦੇ ਐਜ਼ ਪਲੇਸ ਰਾਈਟ ਹੈ ਉਹ ਕਾਹਦੇ ਅੰਡਰ ਆ ਜਾਂਦੇ ਹੈ, ਬਲੈਂਕ ਵਰਸ ਦੇ ਅੰਡਰ ਆ ਜਾਂਦੇ, ਮੀਨਸ ਜਿੰਨੇ ਵੀ ਇਸਨੇ ਪਲੇ ਰਾਈਟ ਕੀਤੇ ਹੈ, ਠੀਕ ਹੈ, ਉਹ ਬਲੈਂਕ ਵਰਸ ਦਾ ਪਾਰਟ ਹੈ, ਬਲੈਂਕ ਵਰਸ ਦੇ ਅੰਡਰ ਹੀ ਇਸਨੇ ਰਾਈਟ ਕੀਤੇ ਹੈ। ਸੋ ਆਲ ਆਰ ਟ੍ਰੈਜਡੀਜ਼, ਜਿੰਨੇ ਵੀ ਇਹਨੇ 6 ਪਲੇਸ ਰਾਈਟ ਕੀਤੇ ਹੈ ਦੇ ਆਲ ਆਰ ਟ੍ਰੈਜਡੀਜ਼, ਨਾ ਕੋਈ ਕਮੇਡੀ ਨਾ ਕੋਈ ਅਦਰ, ਠੀਕ ਹੈ। ਸੋ ਇਸ ਕਰਕੇ ਇਹਦੇ ਜਿਹੜੇ ਐਜ਼ ਮੇਨ ਹੈ, ਆਈ ਥਿੰਕ ਜਿਹੜੇ ਐਜ਼ ਬੇਸ ਪਲੇਸ ਇਹਦੇ ਪੁਆਇੰਟਸ ਹੈ ਉਹ ਆਲਰੇਡੀ ਆਪਾਂ ਇਹਦੇ ਵਿੱਚ ਕਲੀਅਰ ਕਰ ਲਏ, ਕਿਉਂਕਿ ਜਿਹੜਾ ਥੋੜ੍ਹਾ ਜਿਹਾ ਹੋਰ ਇੰਪੋਰਟੈਂਟ ਬਣ ਜਾਂਦਾ ਜੀ, ਵੈਸੇ ਮੈਂ ਲਾਈਫ ਦੇ ਨਾਲ ਨਾਲ ਰਿਲੇਟ ਕਰ ਰਿਹਾ। ਸੋ ਇਸੀ ਵੀਡੀਓ ਦੇ ਵਿੱਚ ਆਪਾਂ ਇਹਦੇ ਇੰਪੋਰਟੈਂਟ ਵਰਕਸ ਵੀ ਡਿਸਕਸ ਕਰਾਂਗੇ, ਠੀਕ ਹੈ। ਸੋ ਬਿਨ ਜੌਨਸਨ ਨੇ ਲਾਸਟ ਵੀ ਐਜ਼ ਆਪਾਂ ਲਾਸਟ ਵੀਡੀਓ ਦੇ ਵਿੱਚ ਡਿਸਕਸ ਕੀਤਾ ਸੀਗਾ, ਠੀਕ ਹੈ, ਬਿਨ ਜੌਨਸਨ ਕਮੈਂਟਸ ਦਿੰਦਾ ਡਿਫਰੈਂਟ ਰਾਈਟਰਸ ਦੇ ਲਈ, ਠੀਕ ਹੈ, ਸਪੈਂਸਰ ਦੇ ਲਈ ਵੀ ਉਸਨੇ ਐਜ਼ ਬੜਾ ਹੀ ਕੰਡੈਮਨੇਬਲ ਜਿਹੜਾ ਕਮੈਂਟ ਸੀ ਉਹ ਦਿੱਤਾ ਸੀ, ਬਟ ਮਾਰਲੋ ਦੇ ਲਈ ਉਹਨੇ ਬਹੁਤ ਹੀ ਐਜ਼ ਅ ਐਪਰੀਸ਼ੀਏਬਲ ਕਮੈਂਟ ਦਿੱਤਾ। ਸੋ ਦੈਟ ਇਜ਼ ਐਜ਼ ਬਿਨ ਜੌਨਸਨ, ਜਿਹੜਾ ਬਿਨ ਜੌਨਸਨ ਹੈ ਉਹਨੇ ਇਹਦੇ ਲਈ ਸਪੈਸ਼ਲ ਕਿਹਾ ਐਜ਼ ਮਾਰਲੋਸ ਮਾਈਟੀ ਲਾਈਨਸ, ਜਿਹੜੀਆਂ ਮਾਰਲੋ ਦੀਆਂ ਲਾਈਨਸ ਆ ਦੇ ਆਰ ਮਾਈਟੀ, ਬਹੁਤ ਹੀ ਇੰਪੋਰਟੈਂਟ ਹੈ, ਬਹੁਤ ਹੀ ਫੇਮਸ ਨੇ। ਸੋ ਜਿਹੜਾ ਬਿਨ ਜੌਨਸਨ ਹੈ ਉਸਨੇ ਇਹ ਕਮੈਂਟ ਇਹਦੇ ਲਈ ਦਿੱਤਾ ਹੈ, ਅਤੇ ਇੱਕ ਇਹਨੂੰ ਓਵਰਆਲ ਜਿਹੜਾ ਕਮੈਂਟ ਦਿੱਤਾ ਜਾਂਦਾ ਹੈ ਕ੍ਰਿਸਟੋਫਰ ਮਾਰਲੋ ਨੂੰ, ਦੇਖੋ ਸ਼ੇਕਸਪੀਅਰ ਆ ਜਿਹੜਾ ਦੈਟ ਇਜ਼ ਦਾ ਐਜ਼ ਅ ਪ੍ਰੋਮੀਨੈਂਟ ਪਲੇ ਰਾਈਟਰ,
ਉਹਨੂੰ ਅਸੀਂ ਐਜ਼ ਮੇਨ ਕਹਿ ਸਕਦੇ ਹਾਂ ਜਿਹਨੇ ਪਲੇਜ਼ ਨੂੰ ਫੇਮਸ ਕੀਤਾ, ਬਟ ਜੇ ਅਸੀਂ ਫਾਦਰ ਆਫ ਇੰਗਲਿਸ਼ ਡਰਾਮਾ ਕਹਿੰਦੇ ਹਾਂ ਤਾਂ ਉਹ ਕ੍ਰਿਸਟੋਫਰ ਮਾਰਲੋ ਨੂੰ ਕਿਹਾ ਜਾਂਦਾ, ਕਿਉਂਕਿ ਇਹਦੀ ਜਿਹੜੀ ਐਜ਼ ਟਾਈਮ ਹੈ ਅਤੇ ਇਹਦਾ ਟਾਈਮ ਤਾਂ ਐਜ਼ ਈਕੁਅਲ ਹੀ ਆ, ਮੀਨਸ 1564 ਦੇ ਵਿੱਚ ਹੀ ਸ਼ੇਕਸਪੀਅਰ ਦਾ ਬਰਥ ਹੈ ਅਤੇ 1564 ਦੇ ਵਿੱਚ ਹੀ ਇਹਦਾ ਬਰਥ ਹੈ। ਬਟ ਇਹਦੇ ਜਿਹੜੇ ਰਾਈਟਿੰਗ ਪਲੇਅ ਸੀਗੇ ਉਹ ਉਹਦੇ ਨਾਲੋਂ ਪਹਿਲਾਂ ਫੇਮਸ ਹੋ ਗਏ ਸੀਗੇ, ਮੀਨਸ ਉਹ ਬਾਅਦ ਦੇ ਵਿੱਚ ਰਾਈਟ ਕਰਨੇ ਸਟਾਰਟ ਕਰਦਾ ਹੈ, ਸ਼ੇਕਸਪੀਅਰ ਥੋੜ੍ਹੇ ਜਿਹੇ ਬਾਅਦ ਦੇ ਵਿੱਚ ਲੇਟ ਪੀਰੀਅਡ ਦੇ ਵਿੱਚ ਉਹਦੇ ਫੇਮਸ ਹੁੰਦੇ ਆ, ਇਹਦੇ ਐਜ਼ ਪਹਿਲਾਂ ਹੀ ਫੇਮਸ ਹੋ ਜਾਂਦੇ ਆ, ਠੀਕ ਹੈ। ਸੋ ਇਸ ਕਰਕੇ ਇਸ ਨੂੰ ਉਹਦੇ ਨਾਲ ਫਸਟ ਮੰਨਿਆ ਜਾਂਦਾ, ਤਾਂ ਹੀ ਇਹਦੇ ਵਰਕਸ ਦਾ ਇਨਫਲੂਐਂਸ ਹੈ ਸ਼ੇਕਸਪੀਅਰ ਦੇ ਉੱਪਰ। ਸੋ ਇਹ ਵੀ ਕਿਹਾ ਜਾਂਦਾ ਹੈ ਕਿ ਜੇ ਇਹ ਜ਼ਿਆਦਾ ਏਜ ਤੱਕ ਐਜ਼ ਲਾਈਫ ਸਪੈਨ ਇਹਨਾਂ ਦਾ ਲੰਬਾ ਹੁੰਦਾ, ਦੈਨ ਇਟ ਇਜ਼ ਅ ਮੋਰ ਫੇਮਸ ਦੈਨ ਸ਼ੇਕਸਪੀਅਰ, ਉਹਦੇ ਨਾਲ ਵੀ ਅੱਛਾ ਐਜ਼ ਪਲੇ ਰਾਈਟਰ ਹੁੰਦਾ। ਸੋ ਇਸ ਨੂੰ ਅਸੀਂ ਜੇ ਤੁਹਾਨੂੰ ਇਹ ਆਉਂਦਾ ਕਿ ਹੂ ਇਜ਼ ਦਾ ਫਾਦਰ ਆਫ English drama, then we called Christopher Marlowe. Christopher Marlowe nu hi assi father of English drama kehne. So is karke ye bhi apne mind de vich tusi points this one important hai, theek hai, eh lines aa sakdi hai. So jis tarah main tuhanu keha si ki as inu apa as translator bhi use karde hai, kisne translate bhi kiti hai, ਠੀਕ ਹੈ। ਟਰਾਂਸਲੇਟ ਇਹਨੇ ਕਿਹਦੇ ਕਿਹਦੇ ਵਰਕਸ ਕੀਤੇ ਜੇ ਅਸੀਂ ਦੇਖੀਏ, ਐਜ਼ ਟਰਾਂਸਲੇਟ ਇਹ ਕਰਦਾ ਹੈ ਓਵਿਡ ਦਾ ਵਰਕ ਅਮਰਿਸ ਕੀਤਾ ਸੀ, ਨਹੀਂ ਯੈਸ ਮੇਰੇ ਮਾਈਂਡ ਦੇ ਵਿੱਚ ਆਇਆ, ਠੀਕ ਹੈ, ਅਮਰਿਸ ਕੀਤਾ। ਨੈਕਸਟ ਐਜ਼ ਲੂਕਨ ਦਾ ਵਰਡ, ਠੀਕ ਹੈ, ਇਹਦਾ ਵਰਕ ਵੀ ਇਸਨੇ ਐਜ਼ ਅ ਇਹਦੇ ਵਿੱਚ ਟਰਾਂਸਲੇਟ ਕੀਤਾ, ਇਹਦਾ ਵਰਕ ਐਜ਼ ਅ ਮੇਰੇ ਮਾਈਂਡ ਦੇ ਵਿੱਚ ਆ ਨਹੀਂ ਰਿਹਾ। ਸੋ ਦੈਨ ਮੈਂ ਉਸਨੂੰ ਵੀ ਰਾਈਟ ਕਰ ਦੂੰਗਾ ਜਦ ਮੇਰੇ ਮਾਈਂਡ ਦੇ ਵਿੱਚ ਆ ਗਿਆ ਦੈਨ। ਸੋ ਇਹਦੇ ਵਿੱਚ ਜੇ ਅਸੀਂ ਐਜ਼ ਇਹਦੀ ਲਾਈਫ ਦੇ ਲਾਸਟ ਪਾਰਟਸ ਨੂੰ ਦੇਖਦੇ ਹਾਂ, ਇੱਕ 1 point ਮੋਰ ਵੀ ਇਹਦੇ ਨਾਲ ਇੰਪੋਰਟੈਂਟ ਹੈ ਕਿ ਇਸਨੇ ਥੋੜ੍ਹਾ ਜਿਹਾ ਵਰਕ ਹੈ ਜਿਹੜਾ ਐਜ਼ ਵਨ ਪਲੇ ਐਂਡ ਜਿਹੜੀ ਇਹਦੀ ਫੇਮਸ ਪੋਇਮ ਹੈ ਜਿਹਦਾ ਕਰਕੇ ਇਸਨੂੰ ਅਸੀਂ ਪੋਇਟ ਐਜ਼ ਮੈਂਸ਼ਨ ਕਰਦੇ ਹਾਂ, ਉਹ ਜਿਹੜੀ ਹੈ ਕੋਲੈਬੋਰੇਸ਼ਨ ਦੇ ਨਾਲ ਇਹਨੇ ਰਾਈਟ ਕੀਤੀ ਹੈ, ਠੀਕ ਹੈ, ਉਹ ਚੈਪਮੈਨ ਦੇ ਨਾਲ ਅਤੇ ਜਿਹੜਾ ਪਲੇ ਹੈ ਉਹ ਨੈਸ਼ ਦੇ ਨਾਲ। ਇਹ ਵੀ ਜਿਹੜੇ 2 ਨੇਮਸ ਹੈ ਇਹ ਤੁਸੀਂ ਮਾਈਂਡ ਦੇ ਵਿੱਚ ਰੱਖ ਲੈਣੇ ਹੈ, ਠੀਕ ਹੈ। ਥੋਮਸ ਨੈਸ਼ ਦੇ ਨਾਲ ਐਂਡ ਚੈਪਮੈਨ 2 ਨੇਮਸ ਹੈ ਇਹਨਾਂ ਦੇ ਨਾਲ ਇਸਨੇ ਜਿਹੜੀ ਆਪਦਾ ਐਜ਼ ਫਸਟ ਹੈ ਜਦੋਂ ਦਾ ਕੁਈਨ, ਠੀਕ ਹੈ, ਉਹ ਜਿਹੜਾ ਪਲੇ ਹੈ ਦੈਟ ਇਜ਼ ਨੈਸ਼ ਦੇ ਨਾਲ ਕੋਲੈਬੋਰੇਸ਼ਨ ਦੇ ਨਾਲ ਕੰਪਲੀਟ ਕੀਤਾ, ਅਤੇ ਜਿਹੜੀ ਪੋਇਮ ਹੈ ਉਹ ਤਾਂ ਇਹਨੇ ਇਨਕੰਪਲੀਟ ਹੀ ਛੱਡ ਦਿੱਤੀ ਸੀ, ਬਟ ਉਹਨੂੰ ਜਿਹੜਾ ਕੰਪਲੀਟ ਕੀਤਾ ਦੈਟ ਦਾ ਨੇਮ ਆਫ ਦੈਟ ਪਰਸਨ ਇਜ਼ ਅ ਚੈਪਮੈਨ। ਸੋ ਇਸ ਪਰਸਨ ਨੇ ਇਸਨੂੰ ਕੰਪਲੀਟ ਕੀਤਾ। ਸੋ ਜੇ ਅਸੀਂ ਇਸਦੀ ਲਾਈਫ ਦਾ ਐਂਡਿੰਗ ਪੁਆਇੰਟ ਦੇਖੀਏ, ਮੀਨਸ ਇਸ ਤੋਂ ਬਾਅਦ ਮੈਂ ਤੁਹਾਨੂੰ ਐਜ਼ ਇਹਦੇ ਇੰਪੋਰਟੈਂਟ ਵਰਕਸ ਹੈ ਜਿਹੜੇ ਉਹਨਾਂ ਨੂੰ ਡਿਸਕਸ ਕਰੂੰਗਾ। ਸੋ ਇਹਦਾ ਜੇ ਅਸੀਂ ਕਿਲਿੰਗ ਟਾਈਮ ਦੇਖੀਏ ਜਾਂ ਇਸਨੂੰ ਐਜ਼ ਸਮ ਟਾਈਮਸ ਜਿਹੜੀ ਹੈ ਇਹਦੀ ਕਿਲਿੰਗ ਦੇ ਨਾਲ ਇਹ ਕਿਹਾ ਜਾਂਦਾ ਕਿ ਜਿਹੜੀ ਇਹਦੀ ਡੈਥ ਹੈ ਉਸਨੂੰ ਕਿਸੇ ਵੱਲੋਂ ਕਲੀਅਰ ਨਹੀਂ ਕੀਤਾ ਗਿਆ ਕਿ ਉਹ ਕਿਸ ਤਰ੍ਹਾਂ ਹੋਈ ਹੈ, ਬਟ ਸਮ ਪੀਪਲ ਸੇ ਕਿ ਉਹ ਜਿਹੜੇ ਹੈ ਇਸਨੂੰ ਕਿਲ ਕਰ ਦਿੱਤਾ ਗਿਆ, ਸਮ ਕਹਿ ਰਿਹਾ ਕਿ ਇਹਦੇ ਉੱਪਰ ਕੋਈ ਬਰਡਨ ਸੀਗਾ ਇਸ ਕਰਕੇ ਇਸਦੀ ਡੈਥ ਹੋਈ ਹੈ ਇਹਦੇ ਉੱਪਰ, ਬਟ ਇੱਕ ਕੇਸ ਜ਼ਰੂਰ ਆਈ ਥਿੰਕ ਕਿਡ ਦੁਆਰਾ ਜਿਹੜਾ ਐਜ਼ ਇਹਦੇ ਉੱਪਰ ਆਪਾਂ ਡਿਸਕਸ ਕੀਤਾ, ਠੀਕ ਹੈ, 7 ਯੂਨੀਵਰਸਿਟੀ ਬਿਟਸ ਦੇ ਵਿੱਚ ਉਹਨਾਂ ਦੁਆਰਾ ਲਗਾਇਆ ਗਿਆ ਸੀ ਡਿਊ ਟੂ ਦੈਟ ਕਿ ਉਹਦੇ ਵਿੱਚ ਇੰਨਾ ਉਲਝੇ ਕਿ ਇਹਦੇ ਉੱਪਰ ਸਪਾਏ ਕਿ ਇਹ ਹੈ ਕਿ ਜਸੂਸ ਹੈ, ਇਹ ਵੀ ਤੁਸੀਂ ਮਾਈਂਡ ਦੇ ਵਿੱਚ ਰੱਖ ਸਕਦੇ ਹੋ, ਠੀਕ ਹੈ। ਸਪਾਏ ਦਾ ਵੀ ਇਹਦੇ ਉੱਪਰ ਇੱਕ ਟੈਗ ਲੱਗਦਾ ਰਿਹਾ ਕਿ ਇੱਕ ਜਸੂਸੀ ਦਾ ਵਰਕ ਕਰਦਾ ਹੈ, ਇਸ ਕਰਕੇ ਇਹਦੇ ਉੱਪਰ ਕੇਸ ਵਗੈਰਾ ਚੱਲੇ। ਸੋ ਡਿਊ ਟੂ ਦੈਟ ਇਹਦੀ ਉਸ ਟਾਈਮ ਦੇ ਉੱਪਰ ਹੀ ਡੈਥ ਹੁੰਦੀ ਹੈ। ਜੇ ਅਸੀਂ ਇਹਦੀ ਕਿਲਿੰਗ ਬਾਰੇ ਦੇਖੀਏ ਤਾਂ ਜ਼ਿਆਦਾਤਰ ਜੇ ਇਸਨੂੰ ਇਹ ਮੰਨਿਆ ਜਾਂਦਾ ਹੈ, ਪਰ ਇਹ ਕੋਈ ਜ਼ਿਆਦਾ ਫੈਕਟਰ ਨਹੀਂ ਹੈਗਾ, ਠੀਕ ਹੈ, ਇਹਨੂੰ ਜੇ ਦੇਖੀਏ ਕਿਲਡ ਬਾਏ ਇਨਗ੍ਰਾਮ ਫਰੇਜ਼ਰ, ਇਹ ਜਿਹੜਾ ਪਰਸਨ ਹੈ ਇਹਦਾ ਨੇਮ ਇਹਦੇ ਨਾਲ ਮੈਚ ਕੀਤਾ ਜਾਂਦਾ। ਸੋ ਇੱਕ ਪੁਆਇੰਟ ਆਫ ਵਿਊ ਦੇ ਵਿੱਚ ਹੈ, ਮੈਂ ਇੱਕ ਸਟੇਟ ਦੇ ਕੁਐਸਚਨ ਪੇਪਰ ਦੇ ਵਿੱਚ ਇਹਦਾ ਕੁਐਸਚਨ ਦੇਖਿਆ ਸੀਗਾ ਕਿ ਹੂ ਇਜ਼ ਡਾਈਡ ਆਫ ਸਟਾ ਆਫ ਬੌਂਡ, ਬੌਂਡ ਡਬਲ ਦੇ ਨਾਲ। ਸੋ ਇਹ ਜਿਹੜਾ ਵਰਡ ਹੈ ਸਟਾ ਆਫ ਬੌਂਡ, ਇਹ ਵੀ ਇਹਦੇ ਨਾਲ ਹੀ ਐਜ਼ ਰਿਲੇਟਡ ਹੈ ਕ੍ਰਿਸਟੋਫਰ ਮਾਰਲੋ ਦੇ ਨਾਲ ਕਿ ਜਿਹੜੀ ਇਹਦੀ ਡੈਥ ਹੈ ਦੈਟ ਇਜ਼ ਡਿਊ ਟੂ ਸਟਾ ਆਫ ਬੌਂਡ, ਇਸ ਤਰ੍ਹਾਂ ਕਿਹਾ ਜਾਂਦਾ। ਸੋ ਇਹ ਵੀ ਤੁਸੀਂ ਜਿਹੜਾ ਪੁਆਇੰਟ ਹੈ ਮਾਈਂਡ ਦੇ ਵਿੱਚ ਰੱਖਣਾ। ਆਈ ਥਿੰਕ ਜਿਹੜੇ ਮੇਨ ਮੇਨ ਇਹਦੇ ਲਾਈਫ ਨਾਲ ਰਿਲੇਟਡ ਪੁਆਇੰਟ ਸੀ ਦੋਸ ਆਲ ਵੀ ਡਿਸਕਸਡ ਹੇਅਰ। ਸੋ ਆਫਟਰ ਇਟ
we will discuss about the important works of Christopher Marlowe. So, yes. Now we will discuss the important works of Christopher Marlowe. Because we already discussed that he is the famous playwright. Yeah. So his only 6 plays he wrote during his life, and only 1 play performed within his life. Other plays after the life here. So now the first play is Dido, Queen of Cambridge. Dido, the Queen of Cambridge. It's the first play. It's a not a, a famous play. Understand? So simply as a किसी small जी stage जो पर perform किया गया play ऐसी क्योंकि plays है जिधे जब perform किए जाते हैं that date is the main use for that play. उही date है जिधे use की जाती है. But ये कोई ज़्यादा as a highlighted play नहीं सिगा. So simply किसी stage जो पर इसनो simple जी stage जो पर इसनो perform किया गया बच्चे द्वारा. So Dido, Queen of Cambridge with the collaboration of Thomas Nash. So Thomas Nash ਦੀ ਜਿਹੜੀ as a collaboration ਹੈ ਉਹਦੇ ਨਾਲ ਹੀ ਇਸ ਨੂੰ ਕੀਤਾ ਗਿਆ. So after it then next is an important point related to this. First as Thomas Nash collaboration ਇਹਦੇ ਨਾਲ related ਸਿਰਫ one point ਜਿਹੜਾ important ਹੈ that is ਕਿ ਇਹਦੀ collaboration ਆ ਜਾਂਦੀ ਹੈ ਕਿ with whom he collaborate the queen of Cambridge, Dido the queen of Cambridge. Then Thomas Nash. Then performed by the children of Chapel. ਜਿੱਦਾਂ ਉਹ ਬੱਚਾ ਦਾ ਜਿਹੜਾ group ਸੀ that's name. ਠੀਕ ਹੈ children of Chapel. So ਜ਼ਿਆਦਾ famous ਨਹੀਂ. So but as a first play ਇਹਦਾ write ਕੀਤਾ ਜਾਂਦਾ. So next is Tamburlaine the Great. Tamburlaine the Great. His famous play. ਜਿਹਦੇ ਵਿੱਚ ਹੀ ਫਸਟ ਟਾਈਮ ਉਹ ਫੇਮਸ ਹੋਇਆ ਸੀ ਦੈਟ ਹੀ ਰੋਡ ਦਿਸ ਪਲੇ ਵਿਦ ਦ ਬਲੈਂਕ ਵਰਸ ਵੀ ਆਲਰੇਡੀ ਡਿਸਕਸਡ ਹੇਅਰ ਕਿ ਜਿਹੜਾ ਇਹ ਉਸਨੇ ਕਾਹਦੇ ਨਾਲ ਰਾਈਟ ਕੀਤਾ ਸੀ ਬਲੈਂਕ ਵਰਸ ਸੋ ਉਸਨੇ ਇਹ ਜਿਹੜਾ ਪਲੇ ਹੈ ਫਸਟ ਟਾਈਮ ਇਸ ਪਲੇ ਦੇ ਵਿੱਚ ਉਸਨੇ ਬਲੈਂਕ ਵਰਸ ਯੂਜ਼ ਕੀਤਾ ਸੀਗਾ ਸੋ ਵੈਸੇ ਵੀ ਇਹ ਬਹੁਤ ਹੀ ਐਸ ਅ ਇੰਪੋਰਟੈਂਟ ਪਲੇ ਸੀ ਤੇ ਦੈਨ ਉਸਨੇ ਡਿਊਰਿੰਗ ਹਿਸ ਲਾਈਫ ਜਿਹੜਾ ਇੱਕ ਪਲੇ ਆਪਾਂ ਕਹਿੰਦੇ ਹਾਂ ਕਿ ਪਰਫਾਰਮਡ ਡਿਊਰਿੰਗ ਹਿਸ ਲਾਈਫ ਬਿਕੋਜ਼ ਅਦਰ ਪਲੇਸ ਆਰ ਨਾਟ ਪਰਫਾਰਮਡ ਡਿਊਰਿੰਗ ਹਿਸ ਲਾਈਫ ਸੋ ਜਿਹੜਾ ਇਹ ਪਲੇ ਹੈ ਇਹ ਵੀ ਉਹਦਾ ਕਾਲਜ ਟਾਈਮ ਜਿਹਦਾ ਐਸ ਜਿਹੜਾ ਇਹ ਵਾਲਾ ਪਲੇ ਹੈ ਕਾਲਜ ਟਾਈਮ ਦਾ ਰਾਈਟ ਕੀਤਾ ਹੋਇਆ ਸੀ ਸੋ ਦਿਸ ਇਜ਼ ਨਾਟ ਇੰਪੋਰਟੈਂਟ ਬਟ ਜਿਹੜਾ ਮੇਨ ਇੰਪੋਰਟੈਂਟ ਆ ਦੈਟ ਇਜ਼ ਟੈਂਬਰਲਿਨ ਦਾ ਗ੍ਰੇਟ ਸੋ ਇਹ ਹੈ ਜਿਹੜਾ ਇਹ ਉਹਦਾ ਐਸ ਡਿਊਰਿੰਗ ਦਾ ਲਾਈਫ ਇੱਕੋ ਇੱਕ ਪਲੇ ਹੈ ਜਿਹੜਾ ਉਸਨੇ ਡਿਊਰਿੰਗ ਲਾਈਫ ड्यूरिंग हिज लाइफ परफॉर्म्ड ड्यूरिंग हिज लाइफ परफॉर्म्ड उसकी लाइफ के ड्यूरिंग ही इस नु परफॉर्म किया गया उसकी जेडी डेट है दैट इज आल्सो एट 1590 सो ये भी एक इंपॉर्टेंट पॉइंट है सेकंड इज एज जेडा टेंपरलिन द ग्रेट है इदे नाल रिलेटेड थोड़े जे पॉइंट है कि इदे टू पार्ट्स है कितने पार्ट्स है टू पार्ट्स one thing as next thing is jada temporary hai inu ji assi dekhiye ta as about eh jada play hai kide naal related hai it is about the Scythian shepherd theek hai so koi person hai Scythian area da so shepherd hai jis tarah tusi samjhde ho ki as villager keh sakde ho villager so jada as sheep da work karda hai so us de naal related hai but pehla as poor hai then oh kafi rich banda hai so rich tak king means become a king ਕਿੰਗ ਬਣਨ ਦੇ ਲਈ ਵੀ ਉਸਨੇ ਬਹੁਤ ਜ਼ਿਆਦਾ ਡਿਫਿਕਲਟੀਜ਼ ਫੇਸ ਕਰਦਾ ਬਟ ਆਲ ਡਿਫਿਕਲਟੀਜ਼ ਨੂੰ ਉਹ ਕੀ ਕਰਦਾ ਐਸ ਵੈਨਿਸ਼ ਕਰਦਾ ਜਾਂਦਾ ਵੈਨਿਸ਼ ਵੀ ਕਿੱਦਾਂ ਕਿ ਟ੍ਰੈਜਿਕ ਵੇ ਦੇ ਨਾਲ ਜਿਸ ਤਰ੍ਹਾਂ ਆਲ ਪਲੇਸ ਆਰ ਬੇਸਡ ਟ੍ਰੈਜਿਕ ਠੀਕ ਹੈ ਸੋ ਟ੍ਰੈਜਿਕ ਵੇ ਦੇ ਨਾਲ ਉਹਨਾਂ ਨੂੰ ਕੀ ਕਰਦਾ ਹੈਗਾ ਐਸ ਵੈਨਿਸ਼ ਕਰਦਾ ਸੋ ਦੈਨ ਟ੍ਰੈਜਿਡੀ ਐਸ ਅਰਾਊਜ਼ ਹੁੰਦੀ ਹੈ ਕਿਉਂਕਿ ਉਹਦਾ ਜਿਹੜਾ ਵੇ ਹੈ ਦੈਟ ਇਜ਼ ਟੋਟਲੀ ਰੋਂਗ ਠੀਕ ਹੈ ਵਨ ਟਾਈਮ ਦੇ ਉੱਪਰ ਤਾਂ ਉਹ ਆਪਣੇ ਜਿਹੜੇ ਰਿਲੇਟਿਵਸ ਹੈ ਉਹਨਾਂ ਨੂੰ ਵੀ ਉਹ ਐਸ ਕਿਲ ਕਰ ਦਿੰਦਾ ਹੈ ਉਹਨਾਂ ਨੂੰ ਮਾਰ ਦਿੰਦਾ ਹੈ ਕਿ ਐਸ ਮੇਰੇ ਅੰਡਰ ਹੈ ਜਿਹੜਾ ਐਸ ਤੁਹਾਡਾ ਕਿੰਗਡਮ ਹੈ ਦੈਟ ਕਮਸ ਅੰਡਰ ਮੀ ਕਿ ਆਉਣਾ ਚਾਹੀਦਾ ਇਸ ਕਰਕੇ ਉਹਨਾਂ ਦੀ ਵੀ ਉਹ ਡੈਥ ਕਰ ਦਿੰਦਾ ਹੈ ਇਸ ਲਈ ਜਿਹੜੀ ਉਹਦੇ ਵੇਸ ਹੈ ਦੈਟ ਆਰ ਟੋਟਲੀ ਰੋਂਗ ਉਹ ਅੰਬੀਸ਼ੀਅਸ ਹੈ ਠੀਕ ਹੈ ਸੋ ਮੇਨ ਇਹਦਾ ਜਿਹੜਾ ਪਲੇਸ ਦਾ ਜਾਂ ਜਿੰਨੇ ਵੀ ਇਹਦੇ ਵਰਕਸ ਹੈ ਉਹਨਾਂ ਦਾ ਜਿਹੜਾ ਮੇਨ ਕੈਰੈਕਟਰ ਹੈ ਦੈਟ ਇਜ਼ ਅੰਬੀਸ਼ੀਅਸ ਇਹ ਵੀ ਪੁਆਇੰਟ ਹੈ ਜਿਹੜਾ ਤੁਸੀਂ ਆਪਣੇ ਨੋਟਸ ਦੇ ਉੱਪਰ ਰਾਈਟ ਕਰ ਲਓ
कि अंबिशियस है, उहदे जिन्ने भी मेन करैक्टर है वो अंबिशियस है, किसी नूं पावर दी अंबिशन है, ठीक है, किसी नूं नॉलेज दी अंबिशन है, ठीक है, किसी नूं मनी दी अंबिशन है। सो इस करके वो डिफरेंट डिफरेंट अंबिशन दे बेस्ड उहदे जिहड़े ऑल प्लेयर है। सो जिस तरह इहदे विच टेंपरलैंड दे अंडर है, उहदे कोले की है, एज अ थर्स्ट ऑफ फॉर पावर, थर्स्ट फॉर पावर, पावर दी है जिहड़ी, इस नूं की है थर्स्ट, किस चीज़ की है, पावर दी, अंबिशन है उहदे मन दे विच, वो किस चीज़ की है, एज अ पावर दी है, ठीक है। सो 1590 इहदा जिहड़ा एक्ट, इस नूं एपिक प्ले भी कहा जाता है, इस प्ले नूं स्पेशल एज टेंपरलैंड द ग्रेट नूं एपिक प्ले कहा जाता है, अंडरस्टैंड। सो नेक्स्ट जे आपां डिस्कस करिए प्ले है जिहड़ा द ल्यू ऑफ माल्टा, जिहड़ा ए प्ले है इहदे विच मोस्टली एज करैक्टर्स दे नाल रिलेटेड भी जिहड़ा क्वेश्चन है वो सैट हो जाता है। इसलिए मेरी कोशिश है कि जिहड़ी नेक्स्ट वीडियो मैं बना रहा वो इस दे नाल रिलेटेड आपां द ल्यू ऑफ माल्टा वन, सैकेंडली डॉक्टर फॉस्टस, दोनों मैं इतने ज़्यादा एक्सप्लेन नहीं करूँगा, नैक्सट वीडियो के आप उसको एक्सप्लेन करा, ठीक है, अलोंग विद द क्वेश्चन ऑफ द प्रीवियस पेपरस, वो भी आप डिस्कस करा कि कहे क्रिस्टोफर मार्लो के है जेडे वो सैट हो पिछले 60-60 तो लैके 41 कार्ड जो मास्टर केडर है वो कि क्वेश्चन जो सैट हुए, नैक्सट वीडियो के आप इस टू प्लेस की नाले मैं समरीज डिस्कस करूँगा, द ज्यू ऑफ माल्टा एंड सैकेंड द डॉक्टर फॉस्टस, इन्होंने। सो जो दूजे दूसरे जो है उन्होंने आप डिस्कस कर रहे हैं। सो द ज्यू ऑफ माल्टा के नाल थोड़े जे मेन पॉइंट्स वो देख लो, एज 1592 परफॉर्म्ड एज सिंपली परफॉर्म होया, सो बट जो एज की मेन डेट मनी जाती है दैट इज 1633। सो ये जो डेट्स है उन्होंने रिलेटेड क्वेश्चन नहीं सैट होंगे क्योंकि उन्होंने बहुत ही ज़्यादा कन्फ्यूजन है, एज मैं मैनी बुक्स को मैं वॉच किया दैन किसी भी डेट के मैच नहीं हो रहा, ठीक है, एक बुक एज डिफरेंट डेट न एक्सप्लेन कर रही है, दैन अदर बुक है जी अदर डेट न रिकमेंड कर रही है। सो नैक्सट इज एडवर्ड दी सैकेंड, एडवर्ड दी सैकेंड ये जिहड़ा एज सैट होया क्वेश्चन भी ये रिलेटेड, ये जी डेट है दैट इज 1593 आफ्टर द डैथ, दिस प्ले परफॉर्म्ड आफ्टर द डैथ ऑफ क्रिस्टोफर मार्लो। सो ए प्ले न हिस्टोरिकल प्ले किया जाता, सारे प्लेज के ओनली वन प्ले है दैट इज हिस्टोरिकल प्ले, टू पॉइंट्स इहदा, एक वन पॉइंट इज हिस्टोरिकल प्ले, सैकेंड इज होमोसैक्सुअल, होमोसैक्सुअल रिलेटेड भी ये गल की गई क्योंकि एट दैट टाइम इट इज टोटली बैंड दैट एनी राइटर डिस्कस अबाउट द होमोसैक्सुअल, दैट इज अगेंस्ट द लॉ, बट इन दिस प्ले एडवर्ड सैकेंड क्रिस्टोफर मार्लो डिस्कस अबाउट द होमोसैक्सुअल ऑल्सो। सो ये टॉपिक भी इसने ये टच किया। सो ये एडवर्ड जो भी एक किंग की लाइफ में एक्सप्लेन किया गया, सो भी ट्रेजिक वीकनेस एंड मिजरी ऑफ द किंग, ठीक है, उन्होंने एक्सप्लेन किया गया ये भी दुखांत में क्योंकि सारे प्लेस के ही दुखांत है, ट्रेजडी है। सो ये भी लास्ट के उपर उसकी डैथ होंगी है, ठीक है, एज टेंपरलैंड के भी। सो ज्यू ऑफ माल्टा जो माल्टा का ज्यू है, ठीक है, वो ये भी लास्ट के उपर इसकी डैथ होंगी है। सो ये एक माइंड रख लो, माल्टा की है नेम ऑफ आईलैंड ये आया हुआ, ठीक है, किस स्टेट के आया हुआ है क्वेश्चन कि माल्टा वट इज द माल्टा, ठीक है, माल्टा की है आईलैंड। सो ये रिच मर्चेंट एज बारबस की जी डैथ होंगी है क्योंकि यह भी की है इनू पावर ऑफ थर्स्ट ऑफ मनी कह सकते हैं, पैसे की बहुत ही ज्यादा थर्स्ट थी, अंबिशियस पैसे के लिए। नैक्सट इज मसैकर एट पैरिस, मसैकर एट पैरिस बहुत ही थोड़ा जहा डेंजरस जहा प्ले का मनिया जाता है जिसे काफ़ी कुछ डेंजरस जहा एक्सप्लेन किया गया, बट ये रिलेटेड ज्यादा क्वेश्चन नहीं आता। सो यदा जो टाइटल पेज है जो तुम सर्च करोगे गूगल के उपर, सो ये टाइटल पेज के उपर जो फुल नेम है वो लिखा गया, मसैकर एट पैरिस विद द डैथ ऑफ द ड्यूक ऑफ ग्यूज। सो यज यदा फुल नेम है विद द डैथ ऑफ ड्यूक ऑफ ग्यूज, क्योंकि फुल नेम भी एग्जाम के सैट हुए हैं पिछले लास्ट एग्जाम्स के। सो नैक्सट एज मोस्ट फेमस जो प्ले है जिसके उपर काफ़ी एज हॉलीवुड मूवीज भी, ठीक है, थीम ले गए डॉक्टर फॉस्टस तो, सो वो भी ये एज डॉक्टर फॉस्टस है जिहड़ा वो इसका प्ले है जिसे तो काफ़ी थीम्स ले गए हैं। सो ये जो टू प्लेज है मैं ऑलरेडी तुम्हें दस रहा है, दस भी चुके हैं कि द ज्यू ऑफ माल्टा तो जो डॉक्टर फॉस्टस है ये आप डिस्कस करा नैक्सट वीडियो के वे ही आप क्वेश्चन जोड़े है वो भी डिस्कस करा कि क्वेश्चन है जो सारे 60-60 85-82 के, ठीक है, दैन 899 के 41 कार्ड के ਕਿਹੜੇ ਕਿਹੜੇ ਜਿਹੜੇ ਕੁਐਸਚਨ ਹੈ ਉਹ ਕ੍ਰਿਸਟੋਫਰ ਮਾਰਲੋ ਦੇ ਨਾਲ ਜਿਹੜੇ ਰਿਲੇਟਡ ਹੈ ਉਹ ਸੈੱਟ ਹੋਏ ਹੈ। ਸੋ ਇਹਦੇ ਉੱਪਰ ਸਾਰਾ ਨਾਮ ਐਜ਼ ਅ ਜਿਹੜਾ ਇਹਦੇ ਵਰਕਸ ਹੈ ਉਹਨਾਂ ਦਾ ਜ਼ਿਆਦਾ ਜਿਹੜਾ ਇਫੈਕਟ ਹੈ ਉਹ ਸ਼ੇਕਸਪੀਅਰ ਦੇ ਉੱਪਰ ਹੈ।
ਠੀਕ ਹੈ ਸੋ ਮੋਸਟਲੀ ਜਿਹੜੇ ਉਹਦੇ ਪਲੇਸ ਹੈ ਸੋ ਉਹਨਾਂ ਦੇ ਜਿਹੜਾ ਐਜ਼ ਅ ਪਾਰਟ ਹੈ ਉਹ ਇਹਦਾ ਇਫੈਕਟ ਰਹਿੰਦਾ ਉਹਨਾਂ ਦੇ ਉੱਪਰ ਸੋ ਜੂ ਆਫ ਮਾਲਟਾ ਦੇ ਅੰਡਰ ਵੀ ਉਹਨੇ ਰਾਈਟ ਕੀਤਾ ਪਲੇ ਠੀਕ ਹੈ ਸੋ ਦੈਨ ਡਾਕਟਰ ਫੋਸਟਸ ਦਾ ਜਿਹੜਾ ਹੈ ਉਹਦੇ ਨਾਲ ਰਿਲੇਟਡ ਕਾਫੀ ਮੂਵੀਜ਼ ਵੀ ਆਈਆਂ ਅਤੇ ਕਾਫੀ ਫੇਮਸ ਪਲੇ ਹੈ ਸੋ ਆਫਟਰ ਇਟ ਹਾਂ ਯੈਸ ਵਨ ਥਿੰਗ ਮੋਰ ਕਿ ਆਪਾਂ ਟਰਾਂਸਲੇਟਰ ਦੇ ਨਾਲ ਡਿਸਕਸ ਕੀਤਾ ਸੀਗਾ ਸੋ ਵਨ ਤਾਂ ਆਪਾਂ ਡਿਸਕਸ ਕਰ ਹੀ ਲਈ ਸੀ ਸੈਕਿੰਡ ਜਿਹੜੀ ਟਰਾਂਸਲੇਸ਼ਨ ਕੀਤੀ ਸੀ ਉਹ ਲੁਕਨਸ ਦੀ ਐਂਡ ਫਰਸੀਲੀਆ ਠੀਕ ਹੈ ਫਰਸੀਲੀਆ ਸੀ ਜਿਹੜੀ ਇਹਨੇ ਉਹਦੀ ਬੁੱਕ ਸੀ ਜਿਹੜੀ ਉਹ ਟਰਾਂਸਲੇਟ ਕੀਤੀ ਸੀ ਸੋ ਦੈਨ ਹੁਣ ਜਿਹੜੀਆਂ ਇਹਦੀਆਂ ਪੋਇਮਸ ਰਹਿ ਗਈਆਂ ਸੋ ਸਿਕਸ ਵਰਕਸ ਐਟ ਵਰਕ ਹੈ ਥੋੜ੍ਹਾ ਬਟ ਇਹਦੇ ਕੁਐਸਚਨ ਜ਼ਰੂਰ ਟੂ ਟੂ ਥਰੀ ਜਿਹੜੇ ਕੁਐਸਚਨ ਆ ਉਹ ਸੈੱਟ ਹੁੰਦੇ ਆ ਸੋ ਇਸ ਕਰਕੇ ਇਸ ਨੂੰ ਅੱਛੇ ਤਰੀਕੇ ਨਾਲ ਕੀਤਾ ਜਾਵੇ ਕਿਉਂਕਿ ਜਿਹੜੇ ਐਜ਼ ਮਾਡਰਨ ਰਾਈਟਰ ਹੈ ਕੰਟੈਂਪਰੇਰੀ ਰਾਈਟਰਸ ਆ ਉਹਨਾਂ ਦੇ ਕੁਐਸਚਨਸ ਹੁੰਦੇ ਆ ਸੈੱਟ ਬਟ ਐਜ਼ ਉਹਨਾਂ ਦਾ ਮਟੀਰੀਅਲ ਵੀ ਬਹੁਤ ਜ਼ਿਆਦਾ ਇਹਦਾ ਮਟੀਰੀਅਲ ਘੱਟ ਹੈ ਬਟ ਇਹਦੇ ਐਜ਼ ਜੇ ਅਸੀਂ ਵੇਟੇਜ ਦਿੰਦੇ ਹਾਂ 150 ਦੇ ਵਿੱਚ ਤਾਂ ਟੂ ਟੂ ਥਰੀ ਕੁਐਸਚਨਸ ਹੈ ਜਿਹੜੇ ਉਹ ਐਜ਼ ਕ੍ਰਿਸਟੋਫਰ ਮਾਰਲੋ ਦੇ ਸੈੱਟ ਹੋ ਜਾਂਦੇ ਆ ਸੋ ਇਸ ਕਰਕੇ ਇਹਦੇ ਉੱਪਰ ਕਾਫੀ ਆਪਾਂ ਨੂੰ ਅਟੈਂਸ਼ਨ ਦੇਣ ਦੀ ਲੋੜ ਹੈ ਸੋ ਨੈਕਸਟ ਆਪਾਂ ਐਜ਼ ਡਿਸਕਸ ਕਰਦੇ ਹਾਂ ਇੱਕ ਵਨ ਥਿੰਗ ਆਪਣੇ ਮਾਈਂਡ ਦੇ ਵਿੱਚ ਜ਼ਰੂਰ ਸੈੱਟ ਕਰ ਲਓ ਕਿ ਅੰਬੀਸ਼ਨਸ ਦੇ ਨਾਲ ਇਹਦੇ ਜਿਹੜੇ ਐਜ਼ ਜਿੰਨੇ ਵੀ ਕਰੈਕਟਰਸ ਹੈ ਉਹ ਅੰਬੀਸ਼ੀਅਸ ਹੈ ਠੀਕ ਹੈ ਉਹ ਅੰਬੀਸ਼ਨਸ ਦੇ ਨਾਲ ਹੀ ਰਿਲੇਟਡ ਉਹਨਾਂ ਦੇ ਵਰਕ ਹੈ ਬਟ ਅੰਬੀਸ਼ਨਸ ਕਿੱਦਾਂ ਦੀਆਂ ਜਿਹੜੀਆਂ ਬੌਂਡਰਡ ਹੈ ਅੰਬੀਸ਼ਨ ਇੱਦਾਂ ਨਹੀਂ ਕਿ ਅੰਬੀਸ਼ਨਸ ਉਹਨਾਂ ਦੀਆਂ ਫੁਲਫਿਲ ਹੋ ਜਾਂਦੀਆਂ ਫੁਲਫਿਲ ਤਾਂ ਹੋ ਜਾਂਦੀਆਂ ਬਟ ਲਾਸਟ 'ਤੇ ਜਾ ਕੇ ਉਹਨਾਂ ਦੇ ਉੱਪਰ ਬੈਰੀਕੇਟ ਆ ਜਾਂਦਾ ਹੈ ਉਹਨਾਂ ਦੀ ਡੈਥ ਹੁੰਦੀ ਹੈ ਦੈਟ ਇਜ਼ ਟ੍ਰੈਜਡੀ ਸੋ ਨਾਓ ਵੀ ਵਿਲ ਡਿਸਕਸ ਅਬਾਊਟ ਦਾ ਪੁਆਇੰਟਸ ਓਨਲੀ ਟੂ ਪੁਆਇੰਟਸ ਹੈ ਇੰਪੋਰਟੈਂਟ ਹੈ ਸੋ ਉਹਦੇ ਨਾਲ ਰਿਲੇਟਡ ਕਾਫੀ ਵਾਰ ਕੁਐਸਚਨਸ ਆਏ ਨੇ ਉਹਨਾਂ ਨੂੰ ਵੀ ਡਿਸਕਸ ਕਰ ਲੈਂਦੇ ਹਾਂ ਆਪਾਂ ਜਿਸ ਤਰ੍ਹਾਂ ਆਪਾਂ ਆਲਰੇਡੀ ਡਿਸਕਸ ਕਰ ਲਿਆ ਕਿ ਐਂਬੀਸ਼ਨਸ ਹੈ ਠੀਕ ਹੈ ਥਰਸਟ ਆਫ ਪਾਵਰ ਹੈ ਸੋ ਇਸੇ ਤਰੀਕੇ ਦੇ ਨਾਲ ਜਿਹੜਾ ਐਜ਼ ਡਾਕਟਰ ਫੋਸਟਸ ਹੈ ਉਹਦੀ ਥਰਸਟ ਆਫ ਨੌਲੇਜ ਹੈ ਠੀਕ ਹੈ ਥਰਸਟ ਆਫ ਨੌਲੇਜ ਹੈ ਦਾ ਮੇਨ ਇਹ ਵੀ ਆ ਜਾਂਦਾ ਹੈ ਠੀਕ ਹੈ ਥਰਸਟ ਆਫ ਨੌਲੇਜ ਠੀਕ ਹੈ ਥਰਸਟ ਆਫ ਨੌਲੇਜ ਹੈ ਜਿਹੜੀ ਡਾਕਟਰ ਫੋਸਟਸ ਦਾ ਜਿਹੜਾ ਮੇਨ ਥੀਮ ਬਣਦਾ ਹੈ ਸੋ ਇਹ ਵੀ ਮਾਈਂਡ ਦੇ ਵਿੱਚ ਤੁਸੀਂ ਸੈੱਟ ਕਰ ਲਓ ਸੋ ਨੈਕਸਟ ਜਿਹੜੀਆਂ ਅਸੀਂ ਪੁਆਇੰਟਸ ਡਿਸਕਸ ਕਰਨ ਜਾ ਰਹੇ ਹਾਂ ਦੈਟ ਇਜ਼ ਫਸਟ ਜਿਹੜੀ ਪੋਇਮ ਹੈ ਮੋਸਟ ਇੰਪੋਰਟੈਂਟ ਹੈ ਠੀਕ ਹੈ ਸੋ ਉਹ ਕੀ ਹੈ ਦਾ ਹੀਰੋ ਐਂਡ ਲੀਐਂਡਰ ਦਾ ਹੀਰੋ ਸੋ ਫਸਟ ਹੈ ਜਿਹੜੀ ਦਾ ਹੀਰੋ ਐਂਡ ਲੀਐਂਡਰ ਦਾ ਹੀਰੋ ਐਂਡ ਲੀਐਂਡਰ ਸੋ ਜਿਹੜੀ ਹੀਰੋ ਐਂਡ ਲੀਐਂਡਰ ਇਹਦੇ ਵਿੱਚ ਵਨ ਥਿੰਗ ਤਾਂ ਤੁਸੀਂ ਇਹ ਸੈੱਟ ਕਰ ਲਓ ਕਿ ਜਿਹੜੀ ਹੀਰੋ ਹੈ ਦੈਟ ਇਜ਼ ਦਾ ਫੀਮੇਲ ਕਰੈਕਟਰ ਹੈ ਸੋ ਲੀਐਂਡਰ ਕੀ ਹੈ ਮੇਲ ਕਰੈਕਟਰ ਹੈ ਵਨ ਪੁਆਇੰਟ ਸੈਕਿੰਡ ਪੁਆਇੰਟ ਜਿਹੜਾ ਤੁਸੀਂ ਇਹਦਾ ਕਰਨਾ ਦੈਟ ਇਜ਼ ਇਨਕੰਪਲੀਟ ਇਨਕੰਪਲੀਟ ਪੁਆਇੰਟ ਹੈ ਅੰਡਰਸਟੈਂਡ ਸੋ ਕੋਲੈਬੋਰੇਸ਼ਨ ਹੈ ਕਿਹਦੇ ਨਾਲ ਐਜ਼ ਅ ਜਾਰਜ ਚੈਪਮੈਨ ਦੇ ਨਾਲ ਜਾਰਜ ਚੈਪਮੈਨ ਜਿਹੜੀ ਐਸ ਜਾਰਜ ਚੈਪਮੈਨ ਦੇ ਨਾਲ ਇਹਦੀ ਕੋਲੈਬੋਰੇਸ਼ਨ ਹੈ ਮੀਨਸ ਕੋਲੈਬੋਰੇਸ਼ਨ ਨਹੀਂ ਕਹਿ ਸਕਦੇ ਐਸ ਇਨਕੰਪਲੀਟ ਸੀ ਬਟ ਉਹ ਇਹਦਾ ਐਸ ਕੰਟੈਂਪਰੇਰੀ ਸੀ ਉਸਨੇ ਇਸ ਨੂੰ ਕੰਪਲੀਟ ਕੀਤਾ ਹੈ ਇਹ ਐਸ 818 ਲਾਈਨਸ ਦੀ ਪੋਇਮ ਹੈ ਸੋ ਇੰਪੋਰਟੈਂਟ ਹੈ ਠੀਕ ਹੈ ਦੀ ਆਲ ਪੁਆਇੰਟਸ ਆਰ ਵੈਰੀ ਇੰਪੋਰਟੈਂਟ ਸੋ ਹੀਰੋ ਐਂਡ ਲੀਐਂਡਰ ਦੇ ਨਾਲ ਕਾਫੀ ਕੁਐਸਚਨਸ ਆਉਂਦੇ ਰਹਿੰਦੇ ਆ ਰਿਲੇਟਡ ਠੀਕ ਹੈ ਕਿ ਐਸ ਕਿਸ ਨੇ ਫਿਨਿਸ਼ ਕੀਤੀ ਹੈ ਦਿਸ ਇਜ਼ ਅਨਫਿਨਿਸ਼ਡ ਔਰ ਫਿਨਿਸ਼ਡ ਵਰਕ ਜਿਸ ਤਰ੍ਹਾਂ ਆਪਾਂ ਸਪੈਂਸਰ ਦਾ ਕੀਤਾ ਸੀਗਾ ਆਲਰੇਡੀ ਕਿ ਐਸ ਜਿਹੜਾ ਫੇਰੀ ਕੁਈਨ ਹੈ ਦੈਟ ਇਜ਼ ਅਨਫਿਨਿਸ਼ਡ ਵਰਕ ਸੇਮ ਐਸ ਹਿਜ਼ ਹੀਰੋ ਐਂਡ ਲੀਐਂਡਰ ਇਹ ਵੀ ਆ ਸਕਦਾ ਕੁਐਸਚਨ ਦੇ ਵਿੱਚ ਮੀਨਸ ਫੋਰ ਆਪਸ਼ਨਸ ਦੇ ਵਿੱਚ ਕਿ ਇਹਨਾਂ ਦੇ ਵਿੱਚ ਇਨਕੰਪਲੀਟ ਵਰਕ ਕਿਹੜਾ ਠੀਕ ਹੈ ਸੋ ਉਹਦੇ ਵਿੱਚ ਇਹਨਾਂ ਦਾ ਨੇਮ ਹੋ ਸਕਦਾ ਸੋ ਇਸ ਕਰਕੇ ਇਸ ਨੂੰ ਇੱਕ ਵਨ ਹੋਰ ਹੈ ਕਿ ਇਸ ਨੂੰ ਐਸ ਮਿਥ ਦੇ ਨਾਲ ਰਿਲੇਟਡ ਪੋਇਮ ਹੈ ਇਹਦੇ ਵਿੱਚ ਮਿਥ ਹੈ ਸੱਚਾਈ ਨਹੀਂ ਕਹਿ ਸਕਦੇ ਮਿਥ ਦੇ ਨਾਲ ਰਿਲੇਟਡ ਪੋਇਮ ਹੈ ਸੋ ਇਹਦੇ ਵਿੱਚ ਇਹਨਾਂ ਦੋਵਾਂ ਦੀ ਐਸ ਆਪਸ ਦੇ ਵਿੱਚ ਫੀਮੇਲ ਐਂਡ ਮੇਲ ਦੀ ਐਸ ਅਟਰੈਕਸ਼ਨ ਹੈ ਮੀਨਸ ਇਹਨਾਂ ਦੇ ਕੋਈ ਰਿਵਰ ਦੇ ਹੈ ਰਿਵਰ ਦੇ ਇੱਕ ਸਾਈਡ ਦੇ ਉੱਪਰ ਫੀਮੇਲ ਹੈ ਦੂਸਰੀ ਦੇ ਉੱਪਰ ਮੇਲ ਹੈ ਸੋ ਇਹਨਾਂ ਦੀ ਜਿਹੜੀ ਕਨਵਰਸੇਸ਼ਨ ਹੈ ਇੱਕ ਦੂਸਰੇ ਨਾਲ ਮਿਲਣ ਦੀ ਦੈਟ ਇਜ਼ ਐਕਸਪਲੇਨਡ ਇਨ ਦਿਸ ਪੋਇਮ ਸੋ ਜੇ ਇਹਦਾ ਈਅਰ ਦੇਖੀਏ ਸੋ ਈਅਰ ਮੈਂ ਫਿਰ ਕਹਿ ਰਿਹਾ ਕਿ ਇਹਦੇ ਪੂਰੇ ਫੈਕਚੁਅਲ ਨਹੀਂ ਗੇ ਬਟ ਫਿਰ ਵੀ ਜੇ ਅਸੀਂ ਦੇਖੀਏ ਤਾਂ 15 ਐਜ਼ ਇਸ ਨੂੰ 1593 ਦਾ ਟਾਈਮ ਲਾਈਨ ਦੇ ਦਿੰਦੇ ਆ ਮੈਂ ਜਾ ਤਾਂ ਨਹੀਂ ਇਸ ਨੂੰ ਮੇਨ ਗਾਈਡ ਕਰ ਰਿਹਾ ਕਿਉਂਕਿ ਫੈਕਚੁਅਲ ਨਹੀਂ ਗੇ ਸੋ ਇਸ ਕਰਕੇ ਮੈਂ ਥੋੜ੍ਹਾ ਜਿਹਾ ਈਅਰ ਲਿਖਣ ਦੇ ਵਿੱਚ ਥੋੜ੍ਹਾ ਐਜ਼ ਹੈਜ਼ੀਟੇਟ ਕਰ ਰਿਹਾ ਕਿ ਥੋੜ੍ਹਾ ਡਿਫਰੈਂਟ ਡਿਫਰੈਂਟ ਹੁੰਦਾ ਤੁਸੀਂ ਕਨਫਿਊਜ਼ਨ ਦੇ ਵਿੱਚ ਨਹੀਂ ਜਾਣਾ ਸੋ ਇਸ ਕਰਕੇ ਇਹ ਵੀ ਸਾਡੇ ਲਈ ਬਹੁਤ ਹੀ ਇੰਪੋਰਟੈਂਟ ਪੋਇਮ
है. सो नेक्स्ट इज एज द पैशनेट शेफर्ड, द पैशनेट शेफर्ड. सेकेंड इज द पैशनेट शेफर्ड, द पैशनेट शेफर्ड जी पोएम है ये सैकेंड है. सो ये वैसे जिस जो आप देखिए तो दिस इज एज to his love, I think you think. To his love, the passionate shepherd to his love. इधर इधर जिधर full name है, poem का. So इधर भी एक important thing बन जाती है कि जिधर John Donne है. John Donne अपने part है, ठीक है, उधर बीच जिधर अपना syllabus है, ठीक है, उधर बीच भी है. So इस करके एक question है जिधर बहुत ही important बन जाता है, जिधर John Donne है. उन्हीं जिधर poem है Bait. बेट उसकी मोस्टली शॉर्ट पोएम्स लिखी हैं मैं, ठीक है. सो जॉन डन दी, सो उदी जेडी स्टार्टिंग लाइन है दैट इज टेकन फ्रॉम द पैशनेट शेफर्ड टू हिज लव. सो ओ की सी कम लव विद मी एंड बी माय लव, कम लिव विद मी एंड बी माय लव. ही कह रहे हैं कम लिव विद मी एंड be my love. So ये जी लाइन है इधर भी चल ली गई है, ठीक है. So इधर की है starting line, bait poem की starting line है ये, ठीक है. So line but तो इधर भी चल की थी है the passionate shepherd to his love. So इस करके जी ये points है ये totally ये जी as important हो जाते हैं अपने लिए. सो जी एज मेन जो मैं टोटली रिवाइज करा कि थेमैटिकली की है. सो ये हो चुके कि जोड़ा ऑलरेडी आप डिस्कस कर ले जो प्लेस वो की है एज अंबिशंस दे बेस्ड है, अंबिशंस है जीडिया करके जी एज ट्रैजिक डैथ होंगी है हीरो. सो दैट इज द मेन थीम ऑफ द ऑल प्लेज ऑफ क्रिस्टोफर मार्लो. सो टू पॉइंट्स है जी इंपॉर्टेंट है आप डिस्कस कर लिया, ठीक है, द हीरो एंड लिएंडर. So then the passionate shepherd to his love, सिर्फ इतनी जड़ी one poem है, ये आउंदी later to he has John Donne, किस poem दे विच वाले जड़ी bait poem दी जड़ी starting line है, ठीक है, he taken from which poem. So इस करके ये जड़ा important हो जान्दे. So I think you understand the all plays and these two poems and two translations also. So वही ये दे total works है, इस तो बार I think को कुछ भी नहीं है. सो टू ऑलरेडी जो मैं तुम्हें कह चुके हैं कि द ज्यू ऑफ माल्टा एंड डॉक्टर फॉस्टर्स, ठीक है, वो आप जी दोनों दिन समरीज है वो नैक्सट वीडियो के डिस्कस करा. एंड एज वैल एज वी विल डिस्कस द क्वेश्चन क्वेश्चन दैट आर सैट इन द प्रीवियस क्वेश्चन पेपर 2015 तो लैके जिन्हें भी क्वेश्चन पेपर 2022 तक जिन्हें भी क्वेश्चन पेपर क्रिस्टोफर मार्लो रिलेटेड क्वेश्चन आए वो आप नैक्सट वीडियो डिस्कस करा. प्लीज सबसक्राइब and like my videos. Thank you very much.